Subscribe now and press the bell icon. Never miss an update. Hello everyone, and today's cue card is describe a person in the news that you want to meet. And the first question is here: who he or she is, what did this person show up on TV, how do you know this person, why do you want to meet him, ਜੇਕਰ ਕੁੜੀ ਹੈ ਤਾਂ want to meet her. Okay, question is here: describe a person in the news that you want to meet. ਅਜਿਹੇ ਇਨਸਾਨ ਬਾਰੇ ਗੱਲ ਕਰਨੀ ਹੈ ਜਿਹੜਾ ਖਬਰਾਂ ਦੇ ਵਿੱਚ ਰਹਿੰਦਾ ਹੈ, ਜਿਹੜਾ ਮਸ਼ਹੂਰ ਹੈ, ਮੀਨਸ ਉਹ and you want to meet, ਜਿਹਨੂੰ ਤੁਸੀਂ ਮਿਲਣਾ ਚਾਹੁੰਦੇ ਹੋ. that means they asking in the present tense. The first question is who he or she is. ਉਹ ਕੌਣ ਹੈ? he ਮੁੰਡੇ ਲਈ, she ਕੁੜੀ. who he or she is, that means this is again in present tense. ਉਹ ਇਨਸਾਨ ਕੌਣ ਹੈ? what did this person show up on TV. what did this person, ਇਸ ਇਨਸਾਨ ਨੇ ਕੀ ਕੀਤਾ ਸੀ, that means this is in the past. did ਕੀ ਹੈ? do ਦੀ second form ਹੈਗੀ ਹੈ. ਅਗਲਾ ਕੁਐਸਚਨ ਹੈਗਾ ਆ how do you know this person. ਤੁਸੀਂ ਇਨਸਾਨ ਨੂੰ ਕਿੱਦਾਂ ਜਾਣਦੇ ਹੋ? do ਦੀ ਨਾਲ ਗੱਲ ਕੀਤੀ ਹੈ, that means ਇਹ ਵੀ ਕਿਹਦੇ 'ਚ ਹੈ? present tense 'ਚ ਗੱਲ ਕੀਤੀ ਗਈ ਹੈ. why do you want to meet him. ਰੁਕਤੀ ਸੀ. why do you want to meet him. ਤੁਸੀਂ ਇਨਸਾਨ ਨੂੰ ਕਿਉਂ ਮਿਲਣਾ ਚਾਹੁੰਦੇ ਹੋ? ਅਗੇਨ ਇਹ ਕਿਹਦੀ ਗੱਲ ਕੀਤੀ ਗਈ ਹੈ? ਪ੍ਰੈਜ਼ੈਂਟ ਦੇ ਵਿੱਚ. ਤੁਸੀਂ ਇਸ ਇਨਸਾਨ ਨੂੰ ਮਿਲਣਾ ਕਿਉਂ ਚਾਹੁੰਦੇ ਹੋ? ਸੋ ਨਾਓ ਕਮ ਟੂ ਦ ਸਪਾਈਡਰ ਡਾਇਗਰਾਮ. ਸਪਾਈਡਰ ਡਾਇਗਰਾਮ ਦੇ ਵਿੱਚ ਪਹਿਲੀ ਵਾਰ ਹੁੰਦਾ ਹੈ ਜਰਨਲ ਲਾਈਨ ਹੁੰਦੀ ਹੈ, ਤਾਂ ਜਰਨਲ ਲਾਈਨ ਕਿਹਦੇ ਬਾਰੇ ਹੋਊਗੀ? ਨਿਊਜ਼ ਬਾਰੇ, ਖਬਰਾਂ ਬਾਰੇ. ਉਹ ਵੀ ਕਿਹਦੇ 'ਚ ਹੋਊਗੀ? ਪ੍ਰੈਜ਼ੈਂਟ ਟੈਂਸ ਦੇ ਵਿੱਚ. ਫਸਟ ਕੁਐਸਚਨ ਹੈ ਹੂ, ਕੌਣ ਹੈ ਉਹ? ਇਹ ਵੀ ਕਿਹਦੇ 'ਚ ਗੱਲ ਕੀਤੀ ਜਾਊਗੀ? ਪ੍ਰੈਜ਼ੈਂਟ ਦੇ ਵਿੱਚ. ਵਟ ਡਿਡ, ਉਸਨੇ ਕੀ ਕੀਤਾ? ਪਾਸਟ ਦੇ ਵਿੱਚ ਗੱਲ ਕੀਤੀ ਜਾਊਗੀ. ਅੱਗੇ ਹੈਗਾ ਹਾਊ. ਹਾਊ ਡੂ ਯੂ ਨੋ ਦਿਸ ਪਰਸਨ, ਮੀਨਸ ਕਿਵੇਂ ਜਾਣਦੇ ਹੋ? ਇਹ ਵੀ ਕਿਹਦੇ 'ਚ ਗੱਲ ਕੀਤੀ ਹੈ? ਪ੍ਰੈਜ਼ੈਂਟ 'ਚ ਕਿਵੇਂ ਜਾਣਦੇ ਹੋ? ਮੈਂ ਖਬਰਾਂ ਰਾਹੀਂ ਜਾਣਦਾ, YouTube 'ਤੇ ਦੇਖਿਆ ਜਿਵੇਂ ਵੀ ਹੈ ਨਾ. ਅੱਗੇ ਹੈਗਾ ਲਾਸਟ ਹੈਗਾ ਵਾਈ, ਕਿਉਂ ਮਿਲਣਾ ਚਾਹੁੰਦੇ ਹੋ? ਇਹ ਵੀ ਕਿਹਦੇ 'ਚ ਗੱਲ ਕੀਤੀ ਗਈ ਹੈ? ਪ੍ਰੈਜ਼ੈਂਟ ਟੈਂਸ ਦੇ ਵਿੱਚ ਗੱਲ ਕੀਤੀ ਗਈ. ਦੈਟ ਮੀਨਸ ਇਸ ਕਿਊ ਕਾਰਡ ਦੇ ਵਿੱਚ ਜ਼ਿਆਦਾ ਕੀ ਹੈ? ਪ੍ਰੈਜ਼ੈਂਟ ਟੈਂਸ ਚੱਲ ਰਿਹਾ ਅਤੇ ਇੱਕ ਸੈਂਟੈਂਸ ਦੇ ਵਿੱਚ ਕੀ ਹੈ? ਪਾਸਟ ਦੀ ਗੱਲ ਕੀਤੀ ਗਈ ਹੈ. But we will try to use more tenses. We will try to use different type of tenses, different type of sentences while explaining this cue card. ਆਪਾਂ ਕੀ ਕੋਸ਼ਿਸ਼ ਕਰਾਂਗੇ ਵੀ ਹਰ ਪ੍ਰਕਾਰ ਦੇ ਜਿਹੜੇ ਟੈਂਸ ਤੇ ਜਿਹੜੇ ਸੈਂਟੈਂਸ ਨੇ ਉਹ ਯੂਜ਼ ਕੀਤੇ ਜਾਣ. Okay, now come to the explanation. Okay, well, I love to keep in touch with the news because it is a good excuse to get latest news about my favorite celebrities and other famous people, including trending topics, notable incidents from all over the globe. Well, I love to keep in touch. ਮੈਨੂੰ ਜੁੜੇ ਰਹਿਣਾ ਬੜਾ ਪਸੰਦ ਹੈ. ਕਿਹਦੇ ਨਾਲ? ਖਬਰਾਂ ਨਾਲ. ਕਿਉਂ ਪਸੰਦ ਹੈ? ਇਟ ਇਜ਼ ਅ ਗੁੱਡ ਐਕਸਕਿਊਜ਼, ਇੱਕ ਵਧੀਆ ਬਹਾਨਾ ਹੈ ਟੂ ਗੈਟ ਲੇਟੈਸਟ ਨਿਊਜ਼. ਇੱਕ ਤਾਜ਼ੀਆਂ ਖਬਰਾਂ ਲੈਣ ਮਿਲਦੀਆਂ ਰਹਿੰਦੀਆਂ ਆਪਾਂ ਨੂੰ. ਇੱਕ ਕਿੰਨਾ ਬਾਰੇ? ਅਬਾਊਟ, ਬਾਰੇ. ਮਾਈ ਫੇਵਰੇਟ ਸੈਲੀਬ੍ਰਿਟੀਜ਼, ਜਿਹੜੇ ਮੇਰੇ ਫੇਵਰੇਟ ਸੈਲੀਬ੍ਰਿਟੀ ਨੇ, ਮੇਰੇ ਫੇਵਰੇਟ ਐਕਟਰ ਨੇ, ਪੋਲੀਟੀਸ਼ੀਅਨ ਨੇ, ਕੋਈ ਵੀ ਉਹਨਾਂ ਬਾਰੇ ਮੈਨੂੰ ਖਬਰਾਂ ਮਿਲਦੀਆਂ ਰਹਿੰਦੀਆਂ. ਐਂਡ ਅਦਰ ਫੇਮਸ ਪੀਪਲ, ਅਤੇ ਹੋਰ ਵੀ ਮਸ਼ਹੂਰ ਲੋਕ, ਬੇਸ਼ੱਕ ਉਹ ਮੈਨੂੰ ਪਸੰਦ ਨੇ ਜਾਂ ਨਹੀਂ ਪਸੰਦ, ਬਟ ਮੈਨੂੰ ਖਬਰਾਂ ਉਹਨਾਂ ਬਾਰੇ ਮਿਲਦੀਆਂ ਰਹਿੰਦੀਆਂ ਨੇ. ਇਨਕਲੂਡਿੰਗ, ਇਹਦੇ ਨਾਲ ਹੋਰ ਕੀ ਹੈ? ਇਨਕਲੂਡਿੰਗ ਟਰੈਂਡਿੰਗ ਟੋਪਿਕਸ. ਟਰੈਂਡਿੰਗ ਟੋਪਿਕਸ ਮੀਨ ਜਿਹੜੇ ਟੋਪਿਕ ਜ਼ਿਆਦਾਤਰ ਮਸ਼ਹੂਰ ਰਹਿੰਦੇ ਆ ਜਾਂ ਫਿਰ ਖਬਰਾਂ ਦੇ ਵਿੱਚ ਜ਼ਿਆਦਾ ਵਾਰੀ ਆਈ ਜਾਂਦੇ, ਉਹਨੂੰ ਕਹਿੰਦੇ ਨੇ ਟਰੈਂਡਿੰਗ ਟੋਪਿਕਸ. ਨੋਟੇਬਲ ਇੰਸੀਡੈਂਟਸ. ਨੋਟੇਬਲ ਇੰਸੀਡੈਂਟਸ ਜਿਹਨਾਂ ਨੂੰ ਆਪਾਂ ਨੋਟੇਬਲ ਮੀਨਸ ਜਿਹਨੂੰ ਆਪਾਂ ਉਹ ਨਹੀਂ ਕਰ ਸਕਦੇ, ਇਗਨੋਰ ਨਹੀਂ ਕਰ ਸਕਦੇ. ਫਰੋਮ ਆਲ ਓਵਰ ਦਾ ਗਲੋਬ, ਪੂਰੀ ਦੁਨੀਆ ਦੇ ਵਿੱਚੋਂ. ਜਿਵੇਂ ਨੋਟੇਬਲ ਇੰਸੀਡੈਂਟਸ ਦੇ ਵਿੱਚ ਕਹਿ ਜਿਵੇਂ ਗਲੋਬਲ ਵਾਰਮਿੰਗ ਹੋ ਗਿਆ, ਇਹ ਨੋਟੇਬਲ ਇੰਸੀਡੈਂਟਸ ਹੈਗੇ ਨੇ. ਟੈਰਰਿਜ਼ਮ ਹੋ ਗਿਆ. ਨੋਰਮਲੀ ਇਨ ਇੰਡੀਆ, ਬਾਲੀਵੁੱਡ ਐਕਟਰਸ, politicians, sports personalities and business tycoons are the top priorities in the news. ਕਹਿੰਦੇ ਆਮ ਤੌਰ 'ਤੇ ਇੰਡੀਆ ਦੇ ਵਿੱਚ ਬਾਲੀਵੁੱਡ ਦੇ ਜਿਹੜੇ ਐਕਟਰ ਹੁੰਦੇ ਨੇ, ਪੋਲੀਟੀਸ਼ੀਅਨ ਮੀਨਸ ਰਾਜਨੇਤਾਵਾਂ ਹੁੰਦੇ ਨੇ ਜਿਹੜੇ ਰਾਜਨੀਤੀ ਨਾਲ ਸੰਬੰਧਿਤ ਨੇ, ਸਪੋਰਟਸ ਪਰਸਨੈਲਿਟੀ ਜਿਹੜੇ ਖਿਡਾਰੀ ਹੁੰਦੇ ਨੇ ਜਿਵੇਂ ਧੋਨੀ ਹੋ ਗਿਆ, ਬਿਜ਼ਨਸ ਥਾਈਕੂਨਸ ਮੀਨਸ ਜਿਹੜੇ ਬਿਜ਼ਨਸਮੈਨ ਨੇ, ਵਪਾਰੀ ਲੋਕ ਨੇ, ਜਿਵੇਂ ਟਾਟਾ ਹੋ ਗਿਆ, ਰਿਲਾਇੰਸ, ਇਹ ਹੋ ਗਏ, ਆਰ ਦਾ ਟੋਪ ਪ੍ਰਾਇਓਰਿਟੀਜ਼. ਟੋਪ ਪ੍ਰਾਇਓਰਿਟੀ ਮੀਨਸ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ
इन द न्यूज़, इन्हां नूं ज़्यादा खबरां दे विच देखिया जांदा है। Here I would like to talk about Sidhu Moosewala, who is an Indian singer, lyricist, rapper and actor associated with Punjabi music and Punjabi cinema। ਹੁਣ मैं किहदे बारे बोलना चाहांगा, सिद्धू मूसेवाला। सो देखो सिद्धू मूसेवाला who is an Indian actor, so you should explain about that person, like we know Sidhu Moosewala, maybe the examiner doesn't know about it, okay, about him। who is an Indian actor, ਉਹ ਇੰਡੀਅਨ ਸਿੰਗਰ ਹੈਗਾ ਆ, ਲਿਰਿਸਿਸਟ ਹੈਗਾ ਜੋ ਗਾਣੇ ਲਿਖਦੇ ਹੈ, ਰੈਪਰ ਹੈਗਾ ਆ, ਐਕਟਰ ਹੈਗਾ, ਐਸੋਸੀਏਟਡ ਵਿਦ ਮੀ, ਕਿਸ ਨਾਲ ਸੰਬੰਧਿਤ ਹੈ ਉਹ, ਐਸੋਸੀਏਟਡ ਵਿਦ ਪੰਜਾਬੀ ਮਿਊਜ਼ਿਕ ਐਂਡ ਪੰਜਾਬੀ ਸਿਨੇਮਾ। ਹੀ ਇਜ਼ ਨੋਰਮਲੀ ਇਨ ਦ ਨਿਊਜ਼ ਫॉर ਹਿਜ਼ ਮਿਊਜ਼ਿਕ ਵੀਡੀਓਜ਼, ਉਹ ਖਬਰਾਂ ਦੇ ਵਿੱਚ ਕਿਉਂ ਰਹਿੰਦਾ ਹੈ ਆਪਦੀਆਂ ਮਿਊਜ਼ਿਕ ਵੀਡੀਓਜ਼ ਕਰਕੇ। ਹੀ ਸਟਾਰਟਡ ਹਿਜ਼ ਜਰਨੀ ਇਨ ਦ ਮਿਊਜ਼ਿਕ ਇੰਡਸਟਰੀ ਕਪਲ ਆਫ ਈਅਰਸ ਐਗੋ, ਉਹਨੇ ਆਪਣੀ ਜਿਹੜੀ ਜਰਨੀ ਹੈ ਉਹ ਕੁਛ ਕਪਲ ਆਫ ਈਅਰਸ ਮੀਨਸ ਕੁਛ ਕੁ ਸਾਲ ਪਹਿਲਾਂ ਆਪਣੀ ਜਿਹੜੀ ਜਰਨੀ ਹੈ ਉਹ ਸਟਾਰਟ ਕੀਤੀ ਸੀ ਮਿਊਜ਼ਿਕ ਇੰਡਸਟਰੀ ਦੇ ਵਿੱਚ। ਬਟ ਵਿਦ ਹਿਜ਼ ਹਾਰਡ ਵਰਕ ਐਂਡ ਡਿਟਰਮੀਨੇਸ਼ਨ ਹੀ ਹੈਜ਼ ਅਚੀਵਡ ਦ ਹਾਈਟਸ ਆਫ ਸਕਸੈਸ, ਬਟ ਉਹਨੇ ਆਪਣੀ ਮਿਹਨਤ ਨਾਲ ਅਤੇ ਡਿਟਰਮੀਨੇਸ਼ਨ ਨਾਲ ਕੀ ਹੈ ਅਚੀਵਡ ਦ ਹਾਈਟਸ ਆਫ ਸਕਸੈਸ। ਇਸ ਨਾਲ ਇਹ ਕੀ ਹੈ ਵੀ ਉਹਨੇ ਜਿਹੜੀ ਉਚਾਈਆਂ ਨੇ ਕਾਮਯਾਬੀ ਦੀਆਂ ਉਹ ਸ਼ੋਅ ਲਈਆਂ ਨੇ। ਇਹ ਜੇ ਦੇਖੋ ਆਪਾਂ ਪ੍ਰੈਜ਼ੈਂਟ ਪਰਫੈਕਟ ਟੈਂਸ ਦਾ ਯੂਜ਼ ਕੀਤਾ ਹੈ। I think he has great bonding with conspiracy that makes him in the top headlines in the news। ਜਿਹੜੀਆਂ ਵਿਵਾਦ ਨੇ ਉਹ ਉਸ ਨੂੰ ਖਬਰਾਂ ਦੇ ਵਿੱਚ ਲੈ ਕੇ ਆਉਂਦੇ ਨੇ ਵਾਰ-ਵਾਰ। I still remember, ਮੇਰੇ ਹਲੇ ਵੀ ਯਾਦ ਹੈ, ਲਾਸਟ ਈਅਰ ਪਿਛਲੇ ਸਾਲ I watched his interview on local TV channel। so now we are talking about the past tense। ਤਾਂ ਪਿਛਲੇ ਸਾਲ ਮੈਂ ਉਹਦਾ ਨਿਊਜ਼ ਲੋਕਲ TV ਚੈਨਲ 'ਤੇ ਕੀ ਹੈ ਇੰਟਰਵਿਊ ਦੇਖਿਆ ਸੀ, where he explained the obstacles he faced while becoming a professional singer। ਉਸਨੇ ਦੱਸਿਆ ਸੀ ਆਪਣੀ obstacles ਪ੍ਰੋਬਲਮਸ ਬਾਰੇ ਜਿਹੜੀਆਂ ਉਸਨੇ ਫੇਸ ਕੀਤੀਆਂ ਸੀਆਂ while becoming ਕੀ ਬਣਨ ਤੋਂ ਪਹਿਲਾਂ becoming professional singer ਬਣ ਸਮੇਂ ਉਹਨੇ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ। moreover he told that success is not everyone's cup of tea। ਅਤੇ ਉਸਦੇ ਨਾਲ ਉਹਨੇ ਦੱਸਿਆ ਸੀ ਕਿ ਜਿਹੜੀ ਕਾਮਯਾਬੀ ਹੈ ਉਹ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਬਿਕਾਜ਼ ਵੀ ਨੀਡ ਲੱਕ ਵਿਦ ਆਰ ਹਾਰਡ ਵਰਕ, ਆਪਾਂ ਨੂੰ ਲੱਕ ਦੀ ਕਿਸਮਤ ਦੀ ਵੀ ਲੋੜ ਪੈਂਦੀ ਹੈ ਮਿਹਨਤ ਦੇ ਨਾਲ। ਆਫਟਰ ਦੈਟ ਆਈ ਸਟਾਰਟਡ ਫੋਲੋਇੰਗ ਹਿਮ, ਦੇਖੋ ਨਾਓ ਅਗੇਨ ਇਨ ਪਾਸਟ ਟਾਈਮ, ਉਸ ਤੋਂ ਬਾਅਦ ਮੈਂ ਕਿ ਉਹਨੂੰ ਫੋਲੋਇੰਗ ਕਰਨਾ ਸ਼ੁਰੂ ਕਰਤਾ ਔਨ ਫੇਸਬੁੱਕ ਐਂਡ ਅਪਡੇਟਡ ਮਾਈ ਸੈਲਫ ਵਿਦ ਹਿਜ਼ ਨਿਊ ਟਰੈਕਸ। ਐਂਡ ਮੈਂ ਉਸਨੂੰ ਆਪਣੇ ਆਪ ਨੂੰ ਅਪਡੇਟਡ ਰੱਖਿਆ ਉਸਦੇ ਨਿਊ ਟਰੈਕਸ ਨਾਲ। ਆਈ ਥਿੰਕ ਹਾਰਡਲੀ ਦੇਰ ਇਜ਼ ਨਿਊਜ਼ ਚੈਨਲ ਵੇਅਰ ਵੀ ਕੈਨ ਨਾਟ ਗੈਟ ਨਿਊਜ਼ ਅਬਾਊਟ ਹਿਮ। ਉਹ ਕਹਿੰਦਾ ਵੀ ਮੇਰੇ ਖਿਆਲ ਦੇ ਵਿੱਚ ਨਾਓ ਇਟਸ ਕਮ ਇਨ ਅ ਪ੍ਰੈਜ਼ੈਂਟ ਟੈਂਸ ਅਗੇਨ। ਆਈ ਥਿੰਕ ਹਾਰਡਲੀ ਦੇਰ ਇਜ਼ ਅ ਨਿਊਜ਼, ਮੇਰੇ ਖਿਆਲ 'ਚ ਕੋਈ ਖਬਰ ਹੋਣੀ ਜਿੱਥੇ ਉਹਦੇ ਬਾਰੇ ਆਪਾਂ ਨੂੰ ਖਬਰ ਨਾ ਮਿਲਦੀ ਹੋ। ਦੈਟ ਮੀਨਸ ਹੀ ਇਜ਼ ਅ ਵੈਰੀ ਫੇਮਸ ਪਰਸਨ। ਇਨ ਐਡੀਸ਼ਨ ਇਹਦੇ ਨਾਲ ਆਈ ਵੋਂਟ ਟੂ ਮੀਟ ਹਿਮ ਬਿਕੋਜ਼ ਮੈਂ ਉਹਨੂੰ ਮਿਲਣਾ ਚਾਹੁੰਦਾ। ਆਈ ਹੈਵ ਅ ਗ੍ਰੇਟ ਡਿਜ਼ਾਇਰ ਟੂ ਨੋ ਅਬਾਊਟ ਹਿਜ਼ ਸਟਰਗਲ ਟੂ ਬਿਕਮ ਫੇਮਸ। ਮੈਂ ਜਾਣਨਾ ਚਾਹੁੰਦਾ, ਕੀ ਜਾਣਨਾ ਚਾਹੁੰਦਾ, ਅਬਾਊਟ ਹਿਜ਼, ਮੇਰੀ ਇੱਛਾ ਹੈਗੀ ਹੈ ਟੂ ਨੋ ਅਬਾਊਟ ਹਿਜ਼ ਸਟਰਗਲ ਟੂ ਬਿਕਮ ਫੇਮਸ, ਉਹਨੂੰ ਕੀ ਪ੍ਰੋਬਲਮਾਂ ਆਈਆਂ ਫੇਮਸ ਹੋਣ ਲਈ। ਫਰੈਂਕਲੀ ਸਪੀਕਿੰਗ ਇਫ ਆਈ ਗੈਟ ਅ ਚਾਂਸ ਟੂ ਮੀਟ ਹਿਮ ਆਈ ਵੁੱਡ ਲਾਈਕ ਟੂ ਹੈਵ ਹਿਜ਼ ਆਟੋਗ੍ਰਾਫ। ਜੇਕਰ ਮੈਨੂੰ ਮੌਕਾ ਮਿਲਦਾ ਆ ਤਾਂ ਮੈਂ ਉਹਦਾ ਆਟੋਗ੍ਰਾਫ ਲਵਾਂਗਾ ਐਂਡ ਅ ਸੈਲਫੀ ਵਿਦ ਹਿਮ, ਇੱਕ ਸੈਲਫੀ ਲਵਾਂਗਾ। ਵਨ ਆਫ ਮਾਈ ਫਰੈਂਡ, ਮੇਰੇ ਦੋਸਤ ਨੇ ਟੋਲਡ ਮੀ, ਦੱਸਿਆ ਸੀ ਦੈਟ ਹੀ ਵਿਲ ਕਮ ਐਟ ਚੰਡੀਗੜ੍ਹ, ਉਹ ਚੰਡੀਗੜ੍ਹ ਆਵੇਗਾ ਨੈਕਸਟ ਮੰਥ ਐਂਡ ਆਈ ਹੋਪ ਸੋ। ਅਤੇ ਮੈਨੂੰ ਲੱਗਦਾ ਆ ਮਾਈ ਡਰੀਮ ਵਿਲ ਕਮ ਟਰੂ, ਮੇਰੇ ਜਿਹੜਾ ਸੁਪਨਾ ਹੈ ਉਹ ਪੂਰਾ ਹੋ ਜਾਏਗਾ, ਕਮ ਟਰੂ ਟੂ ਮੀਟ ਮਾਈ ਫੇਮਸ ਪਰਸਨੈਲਿਟੀ। ਸੋ ਦਿਸ ਇਜ਼ ਆਲ ਅਬਾਊਟ ਟੂਡੇਜ਼ cue card. Thank you. Okay, before finishing this, let's have a review of all the cue card. First is journal line. Journal lines ਆ ਸਟਾਰਟਿੰਗ ਵਾਲੀਆਂ ਹੈਗੀਆਂ ਨੇ ਜਿਹੜੀਆਂ ਨਿਊਜ਼ ਬਾਰੇ ਹੈਗੀਆਂ ਨੇ, ਠੀਕ ਹੈ ਜੀ, ਇੱਥੇ ਤੱਕ। ਉਸ ਤੋਂ ਬਾਅਦ ਹੈਗਾ ਆ ਉਸ ਇਨਸਾਨ ਬਾਰੇ ਜਿਹਦੇ ਬਾਰੇ ਗੱਲ ਕੀਤੀ ਗਈ, ਉਹ ਕੌਣ ਹੈਗਾ ਆ, ਦੈਟ ਮੀਨਸ ਉਹ ਸਿੱਧੂ ਮੂਸੇਵਾਲੇ ਦੇ ਬਾਰੇ ਆਪਾਂ ਗੱਲ ਕੀਤੀ ਗਈ, ਠੀਕ ਹੈ ਜੀ। ਵਟ ਹੀ ਡਿਡ, ਉਹਨੇ ਕੀ ਕੀਤਾ ਸੀ, ਅਚੀਵਮੈਂਟਸ ਉਹਦੀਆਂ ਦੱਸੀਆਂ ਗਈਆਂ, ਉਹਦੇ ਬਾਰੇ ਹੈਗਾ ਆ। ਹਾਊ ਯੂ ਨੋ ਦਿਸ ਪਰਸਨ, ਮੈਨੂੰ ਕਿਵੇਂ ਪਤਾ ਲੱਗਿਆ, ਇਹਦੇ ਵਿੱਚ ਗੱਲ ਕੀਤੀ ਗਈ ਹੈ ਕਿ ਮੈਂ ਉਹਦਾ ਇੰਟਰਵਿਊ ਦੇਖਿਆ ਸੀ। ਵਾਈ ਡੂ ਯੂ ਵਾਂਟ ਟੂ ਮੀਟ ਹਿਮ, ਜੀ ਉਸ ਨੂੰ ਮੈਂ ਦੇਖੋ ਥੋੜ੍ਹਾ ਜਿਹਾ ਇੱਥੇ ਐਡ ਕੀਤਾ ਗਿਆ ਬਿਕੋਜ਼ ਵੀ ਹੈਵ 2 minutes ਟੂ ਸਪੀਕ, ਤਾਂ ਆਪਾਂ ਇਹਨੂੰ ਐਡ ਕੀਤਾ ਗਿਆ। ਐਟ ਲਾਸਟ ਇਹਦੇ ਵਿੱਚ ਕੀ ਹੈ, ਵਾਈ ਡੂ ਯੂ ਵਾਂਟ ਟੂ ਮੀਟ, ਤੁਸੀਂ ਇਹਨੂੰ ਕਿਉਂ ਮਿਲਣਾ ਚਾਹੁੰਦੇ ਹੋ, ਇਹ ਇਹਦੇ 'ਚ ਲਾਸਟ ਪੈਰਾਗ੍ਰਾਫ ਦੇ ਵਿੱਚ ਐਕਸਪਲੇਨ ਕੀਤਾ ਗਿਆ। ਥੈਂਕ ਯੂ।